ਮੀਤ ਜੀ, ਬਤੌਰ ਸਰਕਾਰੀ ਵਕੀਲ ਤੁਹਾਡਾ ਨਾਂ ਮਿੱਤਰ ਸੈਨ ਗੋਇਲ ਜੀ। ਕਾਨੂੰਨ ਦੀਆਂ ਜੋ ਕਿਤਾਬਾਂ ਲਿਖੀਆਂ ਤੁਸੀਂ, ਉਹਨਾਂ 'ਤੇ ਵੀ ਤੁਹਾਡਾ ਨਾਂ ਮਿੱਤਰ ਸੈਨ ਗੋਇਲ ਹੀ ਹੈ। ਤੁਹਾਡੇ ਸਾਥੀਆਂ ਨੂੰ, ਤੁਹਾਡੇ ਕਲੀਗਸ ਨੂੰ ਇਹ ਪਤਾ ਨਹੀਂ ਲੱਗਦਾ ਕਿ ਮਿੱਤਰ ਸੈਨ ਗੋਇਲ ਹੀ ਨਾਵਲਕਾਰ ਮਿੱਤਰ ਸੈਨ ਮੀਤ ਹੈ। ਸੋ ਇਹ ਜੋ ਵਖਰੇਵਾਂ ਹੈ, ਤੁਸੀਂ ਜਾਣ ਬੁੱਝ ਕੇ ਪਾਇਆ ਕਿ ਅਜੇਤ ਮਾਰੀ ਦਾ ਇਹ ਹੈ ਕਿ ਜਿਹੜਾ ਗੋਇਲ ਹੈ ਜੀ, ਇਹ ਮੇਰਾ ਗੋਤ ਹੈ ਜੀ। ਸਰਕਾਰੀ ਜਿਹੜੇ ਦਸਤਾਵੇਜ਼ ਹੈ ਉਹਦੇ ਵਿੱਚ ਨਾ ਮਿੱਤਰ ਸੈਨ ਗੋਇਲ ਦੇ ਤੌਰ 'ਤੇ ਦਰਜ ਹੈ, ਗੋਤ ਹੋਣ ਕਾਰਨ। ਸਾਹਿਤਕ ਤੌਰ ਦੇ ਉੱਤੇ ਮੈਂ ਆਪਣਾ ਤਖੱਲਸ ਸੀ ਜਿਹੜਾ ਮਿੱਤਰ ਸੈਨ ਮੀਤ ਰੱਖਿਆ, ਅਤੇ ਦੋਨੋਂ ਕੰਮ ਨੇ ਜਿਹੜੇ, ਇੱਕ ਸਰਕਾਰੀ ਵਕੀਲ ਦੇ ਤੌਰ 'ਤੇ ਮੈਂ ਸਰਕਾਰ ਦਾ ਪੱਖ ਪੂਰਦਾ ਰਿਹਾ, ਇਹ ਮੇਰੀ ਡਿਊਟੀ ਸੀ ਜੀ। ਪੁਲਿਸ ਦਾ ਪੱਖ ਪੂਰਦਾ ਰਿਹਾ ਜੀ, ਅਤੇ ਉਹ ਦੂਜੇ ਪਾਸੇ ਜਿਹੜੀਆਂ ਮੇਰੀਆਂ ਸਾਹਿਤਕ ਕਿਰਤਾਂ ਨੇ ਉਹਦੇ ਵਿੱਚ ਮੈਂ ਪੁਲਿਸ ਨੂੰ, ਨਿਆਂਪਾਲਿਕਾ ਨੂੰ ਭੰਡਦਾ ਰਿਹਾ, ਉਹਨਾਂ ਦੀਆਂ ਜਿਹੜੀਆਂ ਕਮਜ਼ੋਰੀਆਂ ਨੇ ਉਹਨਾਂ ਨੂੰ ਉਜਾਗਰ ਕਰਦਾ ਰਿਹਾ। ਇਸ ਤਰ੍ਹਾਂ ਮੇਰੇ ਦੋਨੋਂ ਜਿਹੜੇ ਕਿਰਦਾਰ ਸੀ ਜਾਂ ਕੰਮ ਸੀਗੇ, ਡਿਊਟੀ ਦਾ ਇੱਕ ਸਾਹਿਤਕ ਡਿਊਟੀ ਅਤੇ ਇੱਕ ਸਰਕਾਰੀ ਡਿਊਟੀ, ਇਹ ਵੱਖ ਵੱਖ ਸੀ। ਜਿਸ ਕਰਕੇ ਮੈਂ ਇਹ ਮਹਿਸੂਸ ਕੀਤਾ ਵੀ ਇਹ ਦੋਨੋਂ ਸ਼ਖਸੀਅਤਾਂ ਨੇ ਇਹ ਕਾਇਮ ਰੱਖੀਆਂ ਜਾਣ, ਇੱਕ ਸਰਕਾਰੀ ਵਕੀਲ ਦੇ ਤੌਰ 'ਤੇ ਔਰ ਇੱਕ ਸਾਹਿਤਕਾਰ ਦੇ ਤੌਰ 'ਤੇ। ਇਸ ਲਈ ਮੈਂ ਦੋਨੋਂ ਜਿਹੜੇ ਨਾਂ ਸੀ ਇਹ ਵਰਤੇ। ਪਰ ਇੱਕ ਇਹਦਾ ਕਾਰਨ ਹੋਰ ਵੀ ਹੈ, ਉਹ ਇਹ ਸੀ ਵੀ ਜਦੋਂ ਕਿਸੇ ਸਰਕਾਰੀ ਕੰਮਕਾਰ ਦੇ ਤੌਰ ਦੇ ਉੱਤੇ ਕੋਈ ਲੋਕ ਮੇਰੇ ਕੋਲ ਆਉਂਦੇ ਸੀ ਮਿਲਣ ਲਈ ਜਾਂ ਫੋਨ ਆਉਂਦੇ ਸੀ, ਤਾਂ ਜਦੋਂ ਕੋਈ ਗੋਇਲ ਕਹਿੰਦਾ ਸੀ ਵੀ ਗੋਇਲ ਸਾਹਿਬ ਨਾਲ ਮੈਂ ਗੱਲ ਕਰਨੀ ਹੈ, ਤਾਂ ਮੈਨੂੰ ਪਤਾ ਲੱਗ ਜਾਂਦਾ ਸੀਗਾ ਵੀ ਇਹ ਕੋਈ ਸਰਕਾਰੀ ਨੌਕਰੀ ਦੇ ਨਾਲ ਸੰਬੰਧਿਤ ਵਿਅਕਤੀ ਹੈ, ਵਕੀਲ ਮਿਲਣਾ ਹੈ, ਹਾਂ ਇੱਕ ਸਰਕਾਰੀ ਵਕੀਲ ਨਾਲ ਉਹਨੇ ਗੱਲ ਕਰਨੀ ਹੈ ਜਾਂ ਮਿਲਣਾ ਆ, ਤਾਂ ਮੇਰਾ ਵਿਵਹਾਰ ਇੱਕ ਅਫਸਰ ਵਾਲਾ ਹੁੰਦਾ ਸੀ। ਅਤੇ ਜਦੋਂ ਕੋਈ ਮੀਤ ਕਹਿ ਕੇ ਆਉਂਦਾ ਸੀ ਅਤੇ ਮੀਤ ਕਹਿ ਕੇ ਫੋਨ ਆਉਂਦਾ ਸੀ, ਤਾਂ ਮੈਨੂੰ ਲੱਗਦਾ ਸੀਗਾ ਵੀ ਇਹ ਕੋਈ ਸਾਹਿਤਕ ਮਿੱਤਰ ਹੈ, ਤਾਂ ਮੈਂ ਦੋਨਾਂ ਦੇ ਵਿਵਹਾਰ ਦੇ ਵਿੱਚ ਫਰਕ ਰੱਖਦਾ ਸੀ। ਮੈਂ ਜਦੋਂ ਡਿਸਟ੍ਰਿਕਟ ਅਟੋਰਨੀ ਸੀ ਤਾਂ ਆਪਣੇ ਸੇਵਾਦਾਰਾਂ ਨੂੰ ਕਿਹਾ ਹੋਇਆ ਸੀ ਵੀ ਜੇ ਕੋਈ ਇਹ ਕਹੇ ਜੋ ਮੀਤ ਸਾਹਿਬ ਨੂੰ ਮਿਲਣਾ ਤਾਂ ਉਹਨੂੰ ਰੋਕਣਾ ਨਹੀਂ, ਉਹਨੂੰ ਸਿੱਧਾ ਲੈ ਕੇ ਆਉਣਾ। ਘਰਦਿਆਂ ਨੂੰ ਵੀ ਪਤਾ ਲੱਗ ਜਾਂਦਾ ਸੀ ਵੀ ਮੀਤ ਸਾਹਿਬ ਦਾ ਫੋਨ ਆਇਆ, ਅਤੇ ਉਹ ਮੈਨੂੰ ਉਸ ਤਰ੍ਹਾਂ ਦੱਸਦੇ ਸੀ ਕਿ ਕੋਈ ਗੋਇਲ ਦਾ ਫੋਨ ਆਉਂਦਾ ਸੀ ਤਾਂ ਉਸ ਤਰ੍ਹਾਂ ਦੱਸਦੇ ਸੀ ਵੀ ਫਰਕ, ਉਹਨਾਂ ਨੂੰ ਵੀ ਪਤਾ ਸੀ ਇਹ ਫਰਕ ਰੱਖਣਾ ਜ਼ਰੂਰੀ ਸੀ। ਇਸੇ ਲਈ ਜਿਹੜਾ ਕਾਨੂੰਨ ਦੀਆਂ ਕਿਤਾਬਾਂ ਨੇ, ਮੈਂ ਕਿਉਂਕਿ ਕਾਨੂੰਨ ਦੀਆਂ ਕਿਤਾਬਾਂ ਦੇ ਵਿੱਚ ਮੈਂ ਪੁਲਿਸ ਦੀ ਗਾਈਡੈਂਸ ਲਈ, ਮੈਂ ਆਪਾਂ ਪਹਿਲਾਂ ਗੱਲ ਕਰੀ ਹੈ, ਸਰਕਾਰੀ ਵਕੀਲਾਂ ਦੀ ਗਾਈਡੈਂਸ ਲਈ ਇਹ ਲਿਖੀਆਂ ਨੇ, ਇਸ ਕਰਕੇ ਉੱਥੇ ਮੈਂ ਆਪਣਾ ਨਾਂ ਸਰਕਾਰੀ ਹੀ ਰੱਖਿਆ। ਅਤੇ ਜਦੋਂ ਸਾਹਿਤ ਰਚਿਆ ਉਹ ਕਿਉਂਕਿ ਸਰਕਾਰੀ ਡਿਊਟੀ ਦੇ ਉਲਟ ਹੈ ਕੰਮ, ਉੱਥੇ ਲੋਕਾਂ ਦੀ ਜਾਗਰਤੀ ਲਈ ਹੈ, ਇਸ ਕਰਕੇ ਉੱਥੇ ਮੈਂ ਮਿੱਤਰ ਸੈਨ ਮੀਤ ਦਾ ਨਾਂ ਵਰਤਿਆ, ਇਸ ਕਰਕੇ ਅੱਡ ਅੱਡ ਨਾਂ ਰੱਖੇ। ਦੂਜੀ ਗੱਲ ਇਹ ਤੁਹਾਡਾ ਸਵਾਲ ਵੀ ਲੋਕਾਂ ਨੂੰ ਪਤਾ ਨਹੀਂ ਲੱਗਦਾ, ਉਹ ਇਹ ਹੈ ਵੀ ਮੈਂ ਬਹੁਤਾ ਕਦੇ ਆਪਣੇ ਮੂੰਹੋਂ ਪ੍ਰਚਾਰ ਨਹੀਂ ਕਰਦਾ ਕਦੇ ਵੀ ਆਪਣੀਆਂ ਕਿਤਾਬਾਂ ਦਾ, ਅਤੇ ਜਦੋਂ ਜਿਹੜੇ ਵਕੀਲ ਨੇ ਜਾਂ ਪੁਲਿਸ ਵਾਲੇ ਹੈ ਇਹ ਲਿਟਰੇਚਰ ਨੂੰ ਬਹੁਤ ਘੱਟ ਪੜ੍ਹਦੇ ਨੇ, ਇਸ ਕਰਕੇ ਉਹਨਾਂ ਨੂੰ ਮੇਰੀ ਸਰਕਾਰੀ ਡਿਊਟੀ ਦਾ ਹੀ ਪਤਾ ਹੁੰਦਾ ਸੀ, ਇਹ ਮੈਨੂੰ ਗੋਇਲ ਦੇ ਤੌਰ 'ਤੇ ਜਾਣਦੇ ਸੀ। ਅਤੇ ਦੂਜੇ ਪਾਸੇ ਜਿਹੜੇ ਸਾਹਿਤਕਾਰ ਸੀ ਉਹਨਾਂ ਨੂੰ, ਬਹੁਤ ਲੋਕ ਨੇ ਜੋ ਸਾਹਿਤ ਪੜ੍ਹਦੇ ਆ ਉਹਨਾਂ ਨੂੰ ਇੰਨਾ ਕੁ ਤਾਂ ਪਤਾ ਸੀ ਵੀ ਇਹ ਸਰਕਾਰੀ ਵਕੀਲ ਹੈ, ਪਰ ਬਹੁਤਾ ਮੈਂ ਵਿਚਰਦਾ ਨਹੀਂ ਸੀ, ਇਸ ਕਰਕੇ ਉਹਨਾਂ ਨੂੰ ਕਈ ਵਾਰ ਨਹੀਂ ਸੀ ਪਤਾ ਲੱਗਦਾ ਵੀ ਗੋਇਲ ਅਤੇ ਮੀਤ ਇੱਕੋ ਹੀ ਨੇ, ਅਤੇ ਉਹਨਾਂ ਨੂੰ ਭੁਲੇਖਾ ਲੱਗਦਾ ਰਹਿੰਦਾ ਸੀਗਾ। ਇਹਦੇ ਬਾਰੇ ਮੈਂ ਇੱਕ ਇੰਟਰਸਟਿੰਗ ਗੱਲ ਦੱਸਾਂ, ਜਦੋਂ ਆਪਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ 2008 'ਚ, ਉਦੋਂ ਮੈਂ ਲਾਇਨਸ ਕਲੱਬ ਲੁਧਿਆਣੇ ਦਾ ਤਾਜ਼ਾ ਮੈਂਬਰ ਬਣਿਆ ਸੀ, ਅਤੇ ਜਦੋਂ ਇਹ ਇਨਾਮ ਮਿਲਿਆ ਤਾਂ ਬਹੁਤ ਸਾਰੀਆਂ ਇੰਟਰਵਿਊ ਛਪੀਆਂ, ਟੀ ਵੀ ਦੇ ਉੱਤੇ
ਗੱਲਾਂ ਬਾਤਾਂ ਹੋਈਆਂ, ਅਖਬਾਰਾਂ 'ਚ ਫੋਟੋਆਂ ਛਪੀਆਂ ਤਾਂ ਉਹਦੇ ਉੱਤੇ ਮਿੱਤਰ ਸੈਨ ਮੀਤ ਦਾ ਨਾਂ ਆਉਂਦਾ ਸੀ। ਜਦੋਂ ਅਵਾਰਡ ਤੋਂ ਬਾਅਦ ਸੀ ਮੈਂ ਇੱਕ ਮੀਟਿੰਗ 'ਚ ਗਿਆ, ਕਈ ਲੋਕ ਮੈਨੂੰ ਕਹਿਣ ਵੀ ਦੇਖੋ ਜੀ ਕਿੰਨੀਆਂ ਸ਼ਕਲਾਂ ਮਿਲ ਜਾਂਦੀਆਂ, ਤੁਹਾਡੇ ਵਰਗਾ ਹੀ ਇੱਕ ਮਿੱਤਰ ਹੈ, ਮਿੱਤਰ ਸੈਨ ਮੀਤ ਹੈ ਕੋਈ, ਤੁਹਾਡੀ ਬਿਲਕੁਲ ਤੁਹਾਡੇ ਵਰਗੀ ਸ਼ਕਲ ਮਿਲਦੀ ਹੈ ਅਤੇ ਤੁਸੀਂ ਉਹਨੂੰ ਇਨਾਮ ਮਿਲਿਆ। ਫਿਰ ਹੀ ਕਿਸੇ ਨੇ ਉਹਨਾਂ ਨੂੰ ਦੱਸਿਆ ਵੀ ਹਾਂ ਨਹੀਂ ਉਹੀ ਨੇ, ਇਸ ਕਰਕੇ ਮੈਂ ਜਿਹੜਾ ਵਖਰੀਮਾ ਸੀ ਉਹ ਜਾਣ ਬੁੱਝ ਕੇ ਕਾਇਮ ਰੱਖਿਆ। ਤੋ ਇੱਕ ਦਿਨ ਮੈਨੂੰ ਭਾਗਵਤ ਸ਼ਰਨ ਕਹਿਣ ਲੱਗੇ ਵੀ ਇੱਕ ਨਾਵਲ ਹੈ ਅੱਗ ਦੇ ਬੀਜ, ਮਿੱਤਰ ਸੈਨ ਮੀਤ ਦਾ ਲਿਖਿਆ ਹੋਇਆ, ਇਹ ਪੜ੍ਹੋ ਅਤੇ ਦੇਖੋ ਤੈਨੂੰ ਚੰਗਾ ਲੱਗੇ ਅਤੇ ਇਹਦੇ ਬਾਰੇ ਕੋਈ ਜ਼ਿਕਰ ਕਰਨਾ। ਮੈਂ ਉਹ ਨਾਵਲ ਲੈ ਗਿਆ ਪੜ੍ਹਨ ਵਾਸਤੇ ਔਰ ਮੈਂ ਦੇਖਿਆ ਕਿ ਉਸ ਨਾਵਲ ਦੇ ਵਿੱਚ ਜਿਹੜਾ ਯਥਾਰਥ ਹੈ, ਇੱਕ ਪਿੰਡ ਦੇ ਵਿੱਚ ਜਿਹੜਾ ਇੱਕ ਬੰਦਾ ਥੋੜ੍ਹਾ ਜਿਹਾ ਮਾੜੀ ਹਾਲਤ 'ਚ ਹੈਗਾ, ਉਹਨੂੰ ਕਿੱਦਾਂ ਸਰਮਾਇਆਦਾਰ ਤਬਕਾ ਜਾਂ ਕਹਿ ਲਓ ਜ਼ਮੀਂਦਾਰ ਕਿਸਾਨ ਉਹਨੂੰ ਦੁਖੀ ਕਰਦਾ, ਲੇਕਿਨ ਜਿਹੜਾ ਯੰਗ ਪਰਸਨ 'ਚ ਵਲਵਲਾ ਹੈ ਉਸ ਵਲਵੇ ਨੂੰ ਉਹਨੂੰ ਦਬਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਹੈ ਉਹ ਨਾਵਲ ਕਾਰਨ ਦੱਸਿਆ ਕਿ ਉਹ ਨਾਕਾਮ ਰਿਹਾ, ਕਿਉਂਕਿ ਜਿਹੜਾ ਨੌਜਵਾਨ ਸੀ ਉਹਦੇ ਅੰਦਰ ਕੁਛ ਕਰ ਗੁਜ਼ਰਨ ਦੀ ਜਿਹੜੀ ਭਾਵਨਾ ਸੀ ਉਹ ਪ੍ਰਬਲ ਸੀ। ਤੋ ਉਹ ਨਾਵਲ ਪੜ੍ਹ ਕੇ ਮੈਨੂੰ ਲੱਗਾ ਕਿ ਬਈ ਇਹ ਨਾਵਲ ਦੀ ਜਿਹੜੀ ਸ਼ੈਲੀ ਹੈ ਬਿਲਕੁਲ ਠੀਕ ਹੈ ਔਰ ਥੀਮ ਜਿਹੜਾ ਹੈ ਇਹਦਾ ਉਹ ਵੀ ਬੜਾ ਵਧੀਆ ਹੈ। ਇੰਨਾ ਜ਼ਰੂਰ ਮੈਨੂੰ ਖਿਆਲ ਆਇਆ ਕਿ ਜਿਹੜਾ ਨਾਵਲ ਦਾ ਅੰਤ ਸੀ ਉਹ ਥੋੜ੍ਹਾ ਜਿਹਾ ਭਾਵਕ ਸੀ। ਮੈਨੂੰ ਨਹੀਂ ਸੀ ਪਤਾ ਕਿ ਬਾਅਦ 'ਚ ਪਤਾ ਲੱਗਾ ਕਿ ਮਿੱਤਰ ਸੈਨ ਮੀਤ ਹਰੀ ਉਦੋਂ ਬੀ ਏ ਪਾਰਟ 2 ਕਰ ਰਹੇ ਸੀ ਬਰਨਾਲੇ ਕਾਲਜ ਦੇ ਵਿੱਚ ਔਰ ਯੰਗ ਏਜ 'ਚ ਉਹ ਨਾਵਲ ਲਿਖਿਆ ਹੋਇਆ ਸੀ। ਮੈਨੂੰ ਲੱਗਾ ਕਿ ਵੀ ਨਾਵਲ ਤਾਂ ਇੰਨਾ ਵਧੀਆ ਲਿਖਿਆ ਹੋਇਆ, ਥੋੜ੍ਹਾ ਜਿਹਾ ਜੋਸ਼ੀਲਾਪਨ ਅਖੀਰ 'ਚ ਨਜ਼ਰ ਆਇਆ, ਲੇਕਿਨ ਫਿਰ ਵੀ ਅੱਗ ਦੇ ਬੀਜ ਨਾਵਲ ਕਾਮਯਾਬ ਸੀ। ਮੈਂ ਉਹ ਪੜ੍ਹ ਕੇ ਰਿਵਿਊ ਕੀਤਾ ਔਰ ਰਿਵਿਊ ਛਪਿਆ, ਪੰਜਾਬੀ 'ਚ ਵੀ, ਸਰਦਲ 'ਚ ਵੀ ਕੀਤਾ, ਇੰਗਲਿਸ਼ ਵੀ ਕੀਤਾ ਔਰ ਮੇਰੇ ਬਹੁਤ ਮੁੱਦਤ ਬਾਅਦ ਇਹਨਾਂ ਨਾਲ ਮੁਲਾਕਾਤ ਹੋਈ, ਪਰ ਅੱਗ ਦੇ ਬੀਜ ਨਾਵਲ ਜਿਹੜਾ ਮੇਰੇ ਜ਼ਿਹਨ ਦੇ ਵਿੱਚ ਕਾਇਮ ਸੀ ਕਿ ਵੀ ਇੱਕ ਅੱਛਾ ਨਾਵਲ ਮੈਂ ਪੜ੍ਹਿਆ ਔਰ ਮਿੱਤਰ ਸੈਨ ਮੀਤ ਦਾ ਨਾਂ ਵੀ ਮੇਰੇ ਨਾਲ ਮੇਰੇ ਦਿਮਾਗ ਦੇ ਵਿੱਚ ਮਹਿਫੂਜ਼ ਹੋ ਗਿਆ। ਤੋ ਵਕਤ ਦੀ ਰਫ਼ਤਾਰ ਚੱਲਦੀ ਰਹੀ ਔਰ ਬਾਅਦ ਦੇ ਵਿੱਚ ਇਹਨਾਂ ਦੇ ਨਾਵਲ ਆਏ, ਉਹਨਾਂ 'ਚੋਂ ਮੈਨੂੰ ਇਹ ਯਾਦ ਹੈ ਕਿ ਵੀ ਤਫਤੀਸ਼ ਨਾਂ ਦਾ ਨਾਵਲ ਇਹਨਾਂ ਜੋ ਛਪਿਆ ਸੀ ਉਹ ਪੜ੍ਹ ਕੇ ਮੈਂ ਇਹਨਾਂ ਨੂੰ ਕਿਹਾ ਵੀ ਇਸ ਤਰ੍ਹਾਂ ਨਾਵਲ ਪੰਜਾਬੀ ਨਾਵਲ ਨਾਵਲਕਾਰਾਂ ਨੇ ਕਿਸੇ ਨੇ ਇਸ ਤਰ੍ਹਾਂ ਦਾ ਨਾਵਲ ਨਹੀਂ ਲਿਖਿਆ, ਤੁਸੀਂ ਚੂੰਕਿ ਜਿਹੜੀਆਂ ਡਿਸਟ੍ਰਿਕਟ ਕੋਰਟਸ ਹੈਗੀਆਂ ਉਹਨਾਂ ਨਾਲ ਵਿਵਸਥਾ ਹੈਗੇ ਹੋ, ਉਹਨਾਂ ਦਾ ਜਿਹੜਾ ਸਿਸਟਮ ਹੈਗਾ ਉਹਨੂੰ ਜਾਣਦੇ ਹੋ, ਤੋ ਤਫਤੀਸ਼ ਜਿਹੜਾ ਹੁੰਦਾ ਵੀ ਤਫਤੀਸ਼ ਹੋ ਰਹੀ ਹੈ ਇਹ ਜਿਹੜਾ ਇੱਕ ਲਫ਼ਜ਼ ਹੈਗਾ ਬੜਾ ਪਾਪੂਲਰ, ਇਹ ਇਹ ਇਸ ਨੂੰ ਤੁਸੀਂ ਥੀਮ ਬਣਾ ਕੇ ਦੱਸਿਆ ਵੀ ਤਫਤੀਸ਼ ਜਿਹੜੀ ਸੀ ਨਾ ਉਹ ਬਰਾਏ ਨਾਮ ਹੀ ਹੁੰਦੀ ਸੀ, ਕਾਰਵਾਈ ਤਾਂ ਉੱਦਾਂ ਹੀ ਐਵੇਂ ਵਕਤ ਕੱਟੀ ਵਾਲੀ ਗੱਲ ਹੁੰਦੀ ਸੀ ਔਰ ਬੜਾ ਵਧੀਆ ਉਹ ਨਾਵਲ ਤਫਤੀਸ਼। ਮੈਂ ਉਹ ਪੜ੍ਹ ਕੇ ਇੱਕ ਸੈਮੀਨਾਰ ਦੇ ਵਿੱਚ ਇਹਦੇ ਬਾਰੇ ਪੇਪਰ ਵੀ ਪੜ੍ਹਿਆ ਸੀ ਵੀ ਤਫਤੀਸ਼ ਨਾਵਲ ਜਿਹੜਾ ਹੈ ਇੰਨਾ ਵਧੀਆ ਨਾਵਲ ਅੱਜ ਤੱਕ ਮੈਂ ਇਸ ਥੀਮ ਦੇ ਉੱਪਰ ਜਿਹੜੀ ਡਿਸਟ੍ਰਿਕਟ ਕੋਰਟਸ ਦੇ ਵਿੱਚ ਜੋ ਕੁਛ ਹੁੰਦਾ ਹੈ ਜਾਂ ਪੁਲਿਸ ਜਿਹੜੀ ਤਫਤੀਸ਼ ਕਰਦੀ ਹੈ ਉਹਦੇ 'ਚ ਕਿਹੜੀਆਂ ਤਰੁੱਟੀਆਂ ਹੈਗੀਆਂ ਉਹ ਇਸ ਨਾਵਲ 'ਚ ਹੈਗੀਆਂ ਔਰ ਨਾਵਲ ਦਾ ਤਾਨਾ ਬਾਣਾ ਔਰ ਇੰਨਾ ਵਧੀਆ ਇਹਨਾਂ ਦਾ ਉਹ ਸਾਰਾ ਜਿਹੜਾ ਨਾਵਲ ਦੀ ਸਟਰਕਚਰ ਹੈ ਉਹ ਇੰਨਾ ਵਧੀਆ ਸੀ ਕਿ ਮੈਂ ਬਹੁਤ ਤਾਰੀਫ ਕੀਤੀ ਤਫਤੀਸ਼ ਨਾਵਲ ਦੀ। ਉਹਦੇ ਬਾਅਦ ਮਿੱਤਰ ਸਿੰਘ ਵੀ ਦਿਮਾਗ 'ਚ ਆਇਆ ਕਿ ਵੀ ਮੈਂ ਤਿੰਨ ਨਾਵਲ ਲਿਖਣੇ ਹੈ, ਤ੍ਰਿਕੜੀ ਜਿਹਨੂੰ ਕਹਿ ਸਕਦੇ ਹਾਂ ਜਾਂ ਟ੍ਰਿਲੋਜੀ ਕਹਿੰਦੇ ਹੈ, ਕਿ ਵੀ ਤਫਤੀਸ਼ ਦੇ ਬਾਅਦ ਕਟਹਿਰਾ ਫਿਰ ਸੁਧਾਰ ਕਰ। ਉਹਦੇ ਵਿੱਚ ਵਿੱਚ ਇਹਨਾਂ ਨੇ ਇੱਕ ਨਾਵਲ ਇੱਕ ਹੋਰ ਲਿਖ ਦਿੱਤਾ, ਨਾਵਲ ਕੌਰਵ ਸਭਾ ਨਾਂ ਦਾ ਨਾਵਲ ਸੀ ਕੌਰਵ ਸਭਾ, ਉਹਦੀ ਬੜੀ ਚਰਚਾ ਹੋਈ, ਬੜੀ ਤਾਰੀਫ ਕੀਤੀ, ਪਰ ਮੈਨੂੰ ਲੱਗਾ ਕਿ ਉਹ ਨਾਵਲ 'ਚ ਨਾ ਬਹੁਤ ਯਾਨੀ ਦੁਖੀ, ਮਤਲਬ ਪੜ੍ਹ ਕੇ ਬੰਦਾ ਰੋਣ ਲੱਗ ਪੈਂਦਾ ਕਿ ਸਾਰੇ ਸਮਾਜ ਦੇ ਵਿੱਚ ਇਹੋ ਜਿਹਾ ਅੰਸਰ ਵੀ ਹੈਗਾ ਜਿਹੜਾ ਕਿ ਕਿਸੇ ਘਰ 'ਚ ਲੁੱਟ ਮਾਰ ਕਰਦਿਆਂ ਕਿਸੇ ਨੂੰ ਮਾਰਤਾ, ਕਿਸੇ ਨੂੰ ਕੱਢਤਾ, ਹੋਰ ਸਾਰਾ ਕੁਝ
ਔਰ ਮੈਨੂੰ ਦੁੱਖ ਬੜਾ ਹੋਇਆ ਕਿ ਵੀ ਇਹ ਨਾਵਲ ਜਿਹੜਾ ਹੈ ਇੰਨੀ ਸਮਾਜ ਦੀ ਜਿਹੜੀ ਇੰਨੀ ਬੁਰੀ ਦਸ਼ਾ ਹੈਗੀ ਹੈ ਉਹਨੂੰ ਚਿਤਰਨ ਕੀਤਾ, ਪਰ ਦਿਲ ਕੰਬ ਜਾਂਦਾ ਸੀ ਦੇਖ ਕੇ ਕਿ ਸਮਾਜ ਦੇ ਵਿੱਚ ਇਹੋ ਜਿਹਾ ਅੰਸਰ ਵੀ ਹੈਗੇ ਹੈ ਜਿਹੜੇ ਇਸ ਤਰ੍ਹਾਂ ਇੰਨਾ ਦੁਰਕਰਮ ਕਰਦੇ ਹੈ। ਪਰ ਫਿਰ ਵੀ ਚਲੋ ਆਪਣੀ ਥਾਂ 'ਤੇ ਨਾਵਲ ਜਿਹੜਾ ਖੜ੍ਹਾ ਹੈ ਉਸ ਨਾਵਲ ਦੀ ਆਪਣੀ ਮਹੱਤਵ ਹੈਗਾ। ਕੌਰਵ ਸਭਾ ਦਾ ਬਹੁਤ ਤਾਰੀਫ ਹੋਈ, ਪਰ ਮੇਰੀ ਨਜ਼ਰ ਦੇ ਵਿੱਚ ਨਾ ਜਿਹੜੇ ਤਿੰਨ ਨਾਵਲ ਸੀ ਨਾ ਉਹਨਾਂ ਵਿੱਚੋਂ ਤਫਤੀਸ਼ ਤੋਂ ਬਾਅਦ ਜਿਹੜਾ ਇਹਨਾਂ ਦਾ ਨਾਵਲ ਤੀਸਰਾ ਨਾਵਲ ਸੀ ਸੁਧਾਰ ਕਰ, ਉਹਨੇ ਮੇਰੇ ਦਿਮਾਗ 'ਤੇ ਇੰਨਾ ਅਸਰ ਕੀਤਾ ਕਿ ਵੀ ਉਹ ਨਾਵਲ ਬਹੁਤ ਲੰਬਾ ਮੋਟਾ ਨਾਵਲ ਹੈ, ਕਾਫੀ ਉਹ 'ਚ ਬਹੁਤ ਸਫ਼ੇ ਹੈ। ਪੜ੍ਹ ਕੇ ਮੈਂ ਇਹ ਮਹਿਸੂਸ ਕੀਤਾ ਕਿ ਵੀ ਇਹ ਜਿਹੜਾ ਸੁਧਾਰ ਕਰ ਜਿਹਨੂੰ ਜੇਲ੍ਹ ਹੈਗੀ ਹੈ, ਜਿਹਨੂੰ ਜੇਲ੍ਹ ਦਾ ਨਾਮ ਹੁਣ ਸੁਧਾਰ ਕਰ ਬਣਾ ਤਾ ਸਿਰਫ ਦਿਖਾਉਣ ਵਾਸਤੇ ਕਿ ਵੀ ਇੱਥੇ ਕੋਈ ਸੁਧਾਰ ਹੁੰਦਾ, ਪਰ ਅੰਦਰ ਕੀ ਹੁੰਦਾ ਇਹ ਉਸ ਨਾਵਲ 'ਚ ਦੱਸਿਆ ਗਿਆ ਕਿ ਅੰਦਰ ਇਸ ਤਰ੍ਹਾਂ ਹੁੰਦਾ ਕਿ ਬੰਦਾ ਸੁਧਾਰ ਦੀ ਥਾਂ 'ਤੇ ਉਹ ਸਗੋਂ ਵਿਗੜ ਕੇ ਬਾਹਰ ਨਿਕਲਦਾ, ਕਿਉਂਕਿ ਉਹ ਦੁਰਦਸ਼ਾ ਉਹਦਾ ਜਿਹੜਾ ਉੱਥੇ ਸਾਰਾ ਕੁਛ ਸਿਸਟਮ ਜਿਹੜਾ ਹੈ ਇੰਨਾ ਗਲਤ ਹੈ ਕਿ ਜਿਹਦੇ ਨਾਲ ਨਾ ਸੁਧਾਰ ਦੀ ਬਜਾਏ ਇਹ ਇੱਕ ਨਾ ਹੀ ਰਹਿ ਗਿਆ ਸੁਧਾਰ ਕਰ, ਅਦਰਵਾਈਜ਼ ਜੇਲ੍ਹ ਦੀ ਜਿਹੜੀ ਲਾਈਫ ਹੈ ਉਹ ਇੱਕ ਵਿਅਕਤੀ ਨੂੰ ਇਨਸਾਨ ਤੋਂ ਹੈਵਾਨ ਬਣਾ ਦਿੰਦੀ ਹੈ। ਤੋ ਉਸ ਨਾਵਲ ਦੇ ਬਾਰੇ ਮੈਨੂੰ ਸਾਹਿਤ ਅਕੈਡਮੀ ਤਾਂ ਇਹਨਾਂ ਨੂੰ ਬਾਅਦ 'ਚ ਮਿਲਿਆ ਅਵਾਰਡ, ਪਹਿਲੋਂ ਭਾਸ਼ਾ ਵਿਭਾਗ ਨੇ ਮੈਨੂੰ ਪੁੱਛਿਆ ਕਿ ਇਸ ਨਾਵਲ ਦੇ ਬਾਰੇ ਤੁਸੀਂ ਦੱਸੋ ਕਿ ਤੁਸੀਂ ਇਹਨੂੰ ਕਿਸ ਪੱਧਰ 'ਤੇ ਰੱਖਦੇ ਹੋ, ਯਾਨੀ ਜੇ 100 ਮਾਰਕਿੰਗ ਕਰਨੀ ਹੈ 100 ਵਿੱਚੋਂ ਕਿੰਨੇ ਨੰਬਰ ਦਿਓਗੇ। ਤੋ ਮੈਂ ਕਿਹਾ ਆਈ ਵਿਲ ਗਿਵ 70 ਮਾਰਕਸ। ਔਰ ਆਮ ਤੌਰ 'ਤੇ ਜਿਹੜੇ ਨਾਵਲ ਸਾਡੇ ਕੋਲ ਆਉਂਦੇ ਸੀ ਨਾ ਜੱਜਮੈਂਟ ਵਾਸਤੇ ਕਿ ਵੀ ਭਾਸ਼ਾ ਬਾਗ ਨੇ ਅਸੀਂ ਉਹਨਾਂ ਨੇ ਅਵਾਰਡ ਦੇਣੇ ਹੈ ਉਸ ਸਾਲ ਦਾ ਬੈਸਟ ਨਾਵਲ, ਤਾਂ ਅਸੀਂ 60-65 ਤੋਂ ਉੱਪਰ ਹੀ ਆਉਂਦੇ ਹੁੰਦੇ ਸੀ, ਆਮ ਤੌਰ 'ਤੇ 60-65 ਬਾਕੀ ਥੱਲੇ ਹੁੰਦੇ ਸੀ। ਲੇਕਿਨ ਮੇਰੇ ਮਨ 'ਚ ਆਇਆ ਕਿ ਮੈਂ 70 ਨੰਬਰ ਦੇਵਾਂ, 70 out of 100 ਜਿਹੜੇ ਕਿ ਮੈਕਸੀਮਮ ਸੀ ਉਹ ਉਸ ਲੋਟ ਦੇ ਵਿੱਚ। ਔਰ ਮੇਰੀ ਜਿਹੜੀ ਜੱਜਮੈਂਟ ਸੀ ਇੰਨੀ ਠੀਕ ਹੋਈ ਕਿਉਂਕਿ ਕੁਝ ਸਾਲਾਂ ਬਾਅਦ ਇਹਨਾਂ ਨੂੰ ਸਾਹਿਤ ਅਕੈਡਮੀ ਜੋ ਜਿਹੜਾ ਭਾਰਤੀ ਸਾਹਿਤ ਅਕੈਡਮੀ ਹੈ ਉਹਦਾ ਅਵਾਰਡ ਜਿਹੜਾ ਕਿ ਬੜਾ ਪ੍ਰੈਸਟੀਜੀਅਸ ਅਵਾਰਡ ਹੈ ਉਹ ਇਹਨਾਂ ਨੂੰ ਮਿਲਿਆ ਉਸੇ ਨਾਵਲ 'ਤੇ ਸੁਧਾਰ ਕਰਕੇ। ਰਾਜੀ, ਤੁਸੀਂ ਮਿੱਤਰ ਸਰਮੀਤ ਜੀ ਦੇ ਧਰਮ ਪਤਨੀ ਹੋ, ਆਪਣੀ ਨਿੱਜੀ ਜ਼ਿੰਦਗੀ ਬਾਰੇ ਕੁਝ ਦੱਸੋ। ਗੌਰਮੈਂਟ ਕਾਲਜ ਚੰਡੀਗੜ੍ਹ ਤੋਂ ਗਿਆ ਸੀ, ਤੋਂ ਮੇਰੇ ਆਫਟਰ 10th ਮੈਂ ਚੰਡੀਗੜ੍ਹ ਹੋਸਟਲ ਚਲੀ ਗਈ। ਮੈਨੇ BSc ਮੈਡੀਕਲ ਗੌਰਮੈਂਟ ਕਾਲਜ ਤੋਂ ਕੀਤਾ, ਕਿਉਂਕਿ ਮੇਰਾ ਭਰਾ ਬਿਮਾਰ ਰਹਿੰਦਾ ਸੀ। ਅਸੀਂ ਉੱਥੇ ਫਾਰਮ ਦੇਣ ਗਏ ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਲੱਗਦੀ ਹੈ ਮੈਡਮ ਤੁਹਾਡਾ ਸ਼ਿਓਰ ਆ ਕਿ BSc ਹੋਣੇ ਵਿੱਚ। ਅਸੀਂ ਇੰਟਰਵਿਊ 'ਤੇ ਗਏ ਉੱਥੇ, ਕਿਉਂਕਿ ਅਸੀਂ ਮੈਂ ਧੂਰੀ ਨੂੰ ਬਿਲੋਂਗ ਕਰਦੀ ਸੀ, ਚਾਹੇ ਮੈਂ 4 ਸਾਲ ਹੋਸਟਲਾਂ ਵਿੱਚ ਰਹੀ ਉੱਥੇ, ਪਰ ਮੈਂ ਆਪਣੇ ਕੰਟੈਕਟ ਕਦੇ ਵੀ ਕਿਸੇ ਮੈਂ ਹੋਸਟਲਾਂ ਨਾਲ ਸੀ, ਕਿਸੇ ਡੇ ਸਕੋਲਰ ਨਾਲ ਮੈਂ ਆਪਣੇ ਕਦੇ ਕੋਈ ਕੰਟੈਕਟ ਨਹੀਂ ਬਣਾਏ ਸੀ। ਇੱਕ ਪੜ੍ਹਾਈ ਕਰਨਾ, ਆਪਣੀ ਜ਼ਿੰਮੇਵਾਰੀ ਨਿਭਾਉਣਾ, ਮਤਲਬ ਇਹ ਮੇਰਾ ਸੀਗਾ। ਮਤਲਬ ਜਦੋਂ ਕਿ ਉਹਦੀ ਲਿਸਟ ਲੱਗੀ, ਉਹ ਲੇਟ ਲੱਗੀ, ਸਾਡੇ ਬੱਸ ਦਾ ਆਖਰੀ ਟਾਈਮ ਸੀ 5 ਵਜੇ। ਅਸੀਂ ਇਸ ਹੋਟਲ ਦੇ ਵਿੱਚ ਰਹਿਣਾ ਪਸੰਦ ਨਹੀਂ ਸੀ ਕਰਦੇ, ਸਾਨੂੰ ਦੋਨੋਂ ਭੈਣ ਭਰਾਵਾਂ ਨੂੰ ਵਾਪਸ ਧੂਰੀ ਆਉਣਾ ਪਿਆ। ਇਸ ਕਰਕੇ ਮਤਲਬ ਫਿਰ ਮੈਂ MSc ਮਤਲਬ ਲਈ ਅਪਲਾਈ ਕੀਤਾ ਪਟਿਆਲੇ ਯੂਨੀਵਰਸਿਟੀ ਵਿੱਚ, ਪੰਜਾਬੀ ਯੂਨੀਵਰਸਿਟੀ। ਉੱਥੇ ਮੈਨੂੰ ਪਤਾ ਲੱਗਿਆ, ਮੇਰਾ ਛੋਟਾ ਭਰਾ ਮੇਰੇ ਨਾਲ ਗਿਆ ਉੱਥੇ, ਸਾਡੀ ਗਲੀ ਦਾ ਮੁੰਡਾ ਸੀ ਕੋਈ, ਉਹ MSc ਬੋਟਨੀ ਕਰਦਾ ਸੀ, ਕਹਿੰਦੇ ਯਾਰ ਕੁਛ ਰਾਜ ਦਾ ਨੰਬਰ ਤਾਂ ਉੱਥੇ ਵੀ ਆ ਗਿਆ ਸੀ, ਮਤਲਬ ਚੰਡੀਗੜ੍ਹ ਵੀ। ਤਾਂ ਮੇਰੇ ਦਿਲ ਨੂੰ ਬੜਾ ਧੱਕਾ ਜਿਹਾ ਲੱਗਿਆ। ਚੰਡੀਗੜ੍ਹ ਦੀ ਪੜ੍ਹਾਈ ਪੰਜਾਬ ਯੂਨੀਵਰਸਿਟੀ ਅਤੇ ਪਟਿਆਲੇ ਦੀ ਪੜ੍ਹਾਈ ਵਿੱਚ ਬਹੁਤ ਫਰਕ,
ਅਸੀਂ ਕਿਤੇ ਹੋਟਲ 'ਚ ਨਹੀਂ ਰਹਿ ਸਕਦੇ ਸੀ। ਫਿਰ ਮੈਂ ਐੱਮ ਐੱਸ ਸੀ ਜੂਲੋਜੀ ਪਟਿਆਲੇ ਤੋਂ ਮਤਲਬ ਕੀਤੀ 73 ਮੇਰਾ ਮੇਰੇ 54 ਮੈਂ ਬੋਰਨ ਜਨਵਰੀ 75 ਦੇ ਵਿੱਚ ਮੇਰੀ ਐੱਮ ਐੱਸ ਸੀ ਕੰਪਲੀਟ ਹੋ ਗਈ ਬਿਨਾਂ ਕਿਸੇ ਬ੍ਰੇਕ ਤੋਂ ਬਿਨਾਂ ਪਾਸੇ ਤੋਂ ਠੀਕ ਹੈ ਜੀ। ਫਿਰ ਮੈਂ ਪੀ ਐੱਚ ਡੀ ਦੇ ਫੈਲੋਸ਼ਿਪ ਲਈ ਸੀ ਐੱਸ ਆਈ ਆਰ ਦਾ ਦਿੱਲੀ ਤੋਂ ਮੈਂ ਮਤਲਬ ਮੈਨੂੰ ਲੱਗਿਆ ਪੀ ਐੱਚ ਡੀ ਕਰਨ ਦੇ। ਉਹਨਾਂ ਦੌਰਾਨ 74 ਦੇ ਵਿੱਚ 1 ਦਸੰਬਰ ਮੇਰੇ ਉਹੀ ਭਰਾ ਸੀ ਜਿਹੜਾ ਕਿ ਮੇਰੇ ਨਾਲ ਚੰਡੀਗੜ੍ਹ ਗਿਆ ਸੀ ਫਾਰਮ ਸਬਮਿਟ ਕਰਾਉਣ ਕਿਉਂਕਿ ਉਹ ਹਾਰਟ ਪੇਸ਼ੈਂਟ ਸੀ ਹੀ ਐਕਸਪਾਇਰਡ 1 ਦਸੰਬਰ ਇਹ 74 ਦੀ ਗੱਲ ਹੈ। ਮੈਂ ਦੇਖੋ ਜੀ ਨਾ ਤਾਂ ਇਨਫੋਰਮ ਕੀਤਾ ਯੂਨੀਵਰਸਿਟੀ ਨੂੰ ਕਿਉਂਕਿ ਉਹਦੇ ਟੈਲੀਫੋਨ ਦੇ ਕੋਈ ਫੈਸਿਲਿਟੀ ਨਹੀਂ ਸੀ। ਮੈਂ ਉਹਦੇ ਭੋਗ ਦੇ ਪਿੱਛੋਂ ਹੀ ਮਤਲਬ ਆਪਣੀ ਯੂਨੀਵਰਸਿਟੀ ਗਈ। ਉਹ ਲੜਕੀ ਨੇ ਦੱਸਤਾ ਸੀ ਜਿਹੜਾ ਸਾਡੀ ਗਲੀ 'ਚ ਰਹਿੰਦਾ ਸੀ ਮੇਰਾ ਮਤਲਬ ਚਾਚਾ ਅਸੀਂ ਉਹਨੂੰ ਚਾਚਾ ਹੀ ਕਹਿੰਦੇ ਸੀ ਵੀ ਇੰਝ ਕਰਕੇ ਉਹਦੇ ਭਰਾ ਦੀ ਡੈਥ ਹੋ ਗਈ ਹੈ ਉਹ ਆਈ। ਚਲੋ ਫਿਰ ਮੈਂ ਗਈ ਮੇਰੇ ਦਿਲ ਨੂੰ ਇੰਨਾ ਧੱਕਾ ਲੱਗਿਆ ਮਤਲਬ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਮਤਲਬ ਵੀ ਮੈਂ ਪੀ ਐੱਚ ਡੀ ਕਰਨ ਨੂੰ ਮਤਲਬ ਮੇਰਾ ਮਨ ਨਹੀਂ ਸੀ ਕਰਦਾ ਮੈਂ ਪੰਗਾ ਪੜ੍ਹਾਂ। ਮੇਰੇ ਫਾਦਰ ਨੂੰ ਐਂ ਸੀ ਵੀ ਇਹ ਸਾਡੇ ਘਰ ਦੇ ਵਿੱਚ ਬੱਚਾ ਸ਼ਾਈਨਿੰਗ ਹੈ ਵੀ ਇਹ ਪੀ ਐੱਚ ਡੀ ਕਰ ਲਏ ਚਲੋ ਜਿਵੇਂ ਮਰਜ਼ੀ ਹੈ ਵੀ ਇਹ ਆਪਣਾ ਕਮਾਵੇ ਅਤੇ ਖਾਵੇ ਜਿਵੇਂ ਵੀ। ਚਲੋ ਮੈਂ ਐਗਰੀ ਕਰ ਗਈ। ਫਿਰ ਜੀ 5 ਮਾਰਚ ਨੂੰ ਮਤਲਬ ਮੇਰੀ ਕਨਵੋਕੇਸ਼ਨ ਆਈ ਪਟਿਆਲੇ ਦੀ। ਮੈਂ ਪਟਿਆਲੇ ਚੰਡੀਗੜ੍ਹ ਤੋਂ ਸਿੱਧੀ ਯੂਨੀਵਰਸਿਟੀ ਤੋਂ ਡਿਗਰੀ ਲੈਣ ਲਈ। ਫਿਰ ਤੂੰ ਡਿਗਰੀ ਲੈ ਕੇ ਮੈਂ ਤੁਹਾਡੀ ਚਲੀ ਗਈ। ਮੈਂ ਆਪਣੇ ਫਾਦਰ ਨੂੰ ਕਿਹਾ ਵੀ ਅਸੀਂ ਆਪਣੇ ਫਾਦਰ ਨੂੰ ਬਹੁਤ ਜੀ ਕਹਿੰਦੇ ਸੀ ਵੀ ਬਹੁਤ ਜੀ ਮੈਨੇ ਤਾਂ ਨਹੀਂ ਹੁਣ ਜਾਣਾ ਬਸ। ਅਤੇ ਮੇਰੇ ਮਦਰ ਨੇ ਕਿਹਾ ਚਲ ਠੀਕ ਆ ਜਿੰਨਾ ਪੜ੍ਹ ਲਿਖਿਆ ਠੀਕ ਆ ਹੈ ਬਸ ਠੀਕ ਹੈ ਮਤਲਬ ਜਿੰਨਾ ਵੀ ਸੀ ਇਹ ਮੇਰੀ ਮਤਲਬ ਸੀ। ਫਿਰ ਮੇਰੇ ਮਤਲਬ ਬੀ ਐੱਡ ਦਾ ਫਾਰਮ ਵੀ ਭੇਜਿਆ ਮੈਂ ਨਹੀਂ ਭਰਿਆ ਪਰ ਮੇਰੇ ਇੱਧਰ ਕੋਈ ਇੰਟਰਸਟ ਹੀ ਨਹੀਂ ਸੀ। ਰਾਜੀ ਤੁਸੀਂ ਐੱਮ ਐੱਸ ਸੀ ਬੀ ਐੱਡ ਸਰਵਿਸ ਵਿੱਚ ਆਉਣ ਦਾ ਤੁਹਾਡਾ ਮਨ ਕਿਉਂ ਨਹੀਂ ਬਣਿਆ ਇਸ ਬਾਰੇ ਦੱਸੋ। ਮੇਰਾ ਤਾਂ ਸਰਵਿਸ ਵਿੱਚ ਆਉਣ ਦਾ ਬਹੁਤ ਮਨ ਸੀ ਪਰ ਮੀਤ ਸਾਹਿਬ ਲੇਡੀਜ਼ ਦੀ ਸਰਵਿਸ ਨੂੰ ਪ੍ਰੈਫਰੈਂਸ ਨਹੀਂ ਦਿੰਦੇ। ਮੇਰੇ ਘਰ ਦੀ ਦੇਖ ਰੇਖ ਗ੍ਰਿਸ਼ਤੀ ਵਿੱਚ ਪਈ ਜਨਾਨੀ ਕਰ ਸਕਦੀ ਆ ਬੱਚੇ ਨੂੰ ਆਪਣੇ ਵੀ ਪੜ੍ਹਾਉਣਾ ਖਾਣਾ ਆਪ ਜਾਂ ਬੱਚੇ ਘਰ ਦੀ ਕੇਅਰ ਟੇਕ ਕਰਨੀ ਘਰ ਦੀ ਵੀ ਰਹਿ ਕੇ ਲੇਡੀ ਜ਼ਿਆਦਾ ਕਰ ਸਕਦੀ ਆ। ਜਿੱਥੇ ਇਹ ਲੈਕਚਰ ਕਰਦੇ ਸੀ ਲਾਅ ਦੇ ਲੈਕਚਰ ਸੀ ਜਾਂ ਸਾਹਿਤਕ ਸਮਾਗਮ ਦੇ ਵਿੱਚ ਲੈਕਚਰ ਦੇਣ ਜਾਂਦੇ ਸੀ ਨਾਲ ਜਾਂਦੇ ਸੀ ਤੁਸੀਂ? ਹਾਂਜੀ ਮੈਂ ਮੋਸਟਲੀ ਨਾਲ ਜਾਂਦੀ ਸੀ ਜਿਹੜੇ ਬਹੁਤ ਇੰਪੋਰਟੈਂਟ ਹੁੰਦੇ ਸੀ ਉੱਥੇ ਮੈਂ ਹਮੇਸ਼ਾ ਨਾਲ ਜਾਂਦੀ ਸੀ ਜਿਵੇਂ ਸਿਟੀ ਸੈਂਟਰ ਕੇਸ ਲੁਧਿਆਣਾ ਇਹ ਬਹੁਤ ਇੰਪੋਰਟੈਂਟ ਕੇਸ ਆ। ਪਹਿਲਾਂ ਮੀਤ ਸਾਹਿਬ ਚਲੇ ਗਏ ਫਿਰ ਮੈਨੂੰ ਗਵਰਨਮੈਂਟ ਲੈਣ ਆਇਆ ਮੈਂ ਗਈ ਇਹਨਾਂ ਨੇ ਮੇਰੀ ਇੰਟਰੋਡਕਸ਼ਨ ਕਦੇ ਵੀ ਕਿਸੇ ਨਾਲ ਉੱਥੇ ਨਹੀਂ ਕਰਵਾਈ ਵੀ ਮੇਰੀ ਮਿਸੀ ਆ ਜਸਟ ਮੇਰੀ ਆਂਟੀ ਨੇ ਇਹਨਾਂ ਨਾਲ ਹੋਈ ਉੱਥੇ ਅਤੇ ਮੈਂ ਉਹਨਾਂ ਨਾਲ ਜਿਹੜੇ ਮੇਰੇ ਰਾਜੇ ਦੇ ਬੇਟਾ ਸੀ ਉਹਨਾਂ ਨਾਲ ਹੀ ਬੈਠੀ ਸੀ। ਈਵਨ ਜਿਹੜੇ ਵਕੀਲ ਸੀ ਉੱਥੇ ਕਿਸੇ ਨੂੰ ਨਹੀਂ ਸੀ ਪਤਾ ਵੀ ਮੈਂ ਇਹਨਾਂ ਦੀ ਮਿਸੀ ਆ ਮੈਂ ਇਹਨਾਂ ਦੀ ਉਹ ਬਹੁਤ ਇੰਪੋਰਟੈਂਟ ਜਿਹੜੀ ਬਹਿਸ ਸਾਰੀ ਸੁਣੀ। ਰਾਜੀ ਜੋ ਵਕੀਲ ਦਾ ਕਿੱਤਾ ਹੈ ਇੱਕ ਚਿੜਚਿੜੇਪਨ ਵਾਲਾ ਕਿਉਂਕਿ ਕੇਸਾਂ ਦੇ ਮਗਰ ਬਹੁਤ ਜ਼ਿਆਦਾ ਇਹਨਾਂ ਨੂੰ ਬਹੁਤ ਜ਼ਿਆਦਾ ਵਰਕ ਕਰਨਾ ਪੈਂਦਾ ਚਿੜਚਿੜਾਪਨ ਸੁਭਾਵਿਕ ਗੱਲ ਅਤੇ ਕਦੇ ਇਹ ਚਿੜਚਿੜਾਪਨ ਇਹਨਾਂ ਦੇ ਤੁਹਾਡੇ ਜਿਹੜਾ ਹੈ ਘਰ ਵਿੱਚ ਵੀ ਹੈ ਉਹਦੇ ਨਾਲ ਕੋਈ ਇਫੈਕਟ ਪਿਆ ਹੋਵੇ? ਨਹੀਂ ਜੀ ਸਾਡੇ ਘਰ ਵਿੱਚ ਕਿਉਂਕਿ ਇਹਨਾਂ ਨੇ ਸ਼ੁਰੂ ਤੋਂ ਸਰਕਾਰੀ ਵਕੀਲ ਦੇ ਤੌਰ ਦੇ ਉੱਤੇ ਨੌਕਰੀ ਕੀਤੀ ਆ ਪਰ ਇਹਨਾਂ ਦੀ ਮਤਲਬ ਨੌਲੇਜ ਹੀ ਇੰਨੀ ਆ ਇਹਨਾਂ ਘਰ ਆ ਕੇ ਕਦੇ ਕਿਤਾਬਾਂ ਦੇਖਣ ਦੀ ਲੋੜ ਹੀ ਨਹੀਂ ਪਈ। ਮੈਂ ਕਦੇ ਦੇਖਿਆ ਨਹੀਂ 35 ਸਾਲ ਦੇ ਵਿੱਚ ਵੀ ਇਹਨਾਂ ਨੇ ਕਦੇ ਕਿਤਾਬਾਂ ਕੱਢੀਆਂ ਹੋਣ ਉਹਨੂੰ ਕੋਈ ਕੇਸ ਦੇਖਿਆ ਹੋਵੇ ਇਹਨਾਂ ਜੀ ਕੇ ਇੰਨੀ ਉਹਦੇ ਵਿੱਚ ਅਸੀਂ ਇਹ ਦਾਅਵ ਦਿੰਦੇ ਹਾਂ ਵੀ ਇਹਨਾਂ ਨੇ ਕਦੇ ਵੀ ਚਿੜਚਿੜਾਪਨ ਘਰ ਦੇ ਵਿੱਚ ਉਸ ਵੇਲੇ ਦਿਖਾਇਆ ਆਪਣੇ ਕਲਾਇੰਟਸ ਨਾਲ ਆਪਣੇ ਸਰਕਾਰੀ ਜਿਹੜੇ ਉਹਨੇ ਕੁਲੀਗਸ ਨੇ ਉੱਥੇ ਕਿਵੇਂ ਮਰਜ਼ੀ ਰਹਿਣ ਪਰ ਆਪਣੇ ਕਿੱਤਾ ਜਿਹੜਾ ਸੀਗਾ ਸਰਕਾਰੀ ਵਕੀਲ ਦਾ ਉਹ ਘਰ ਦੇ ਵਿੱਚ ਕਦੇ ਮਤਲਬ ਦਫ਼ਤਰ ਨੂੰ ਘਰੇ ਨਹੀਂ ਲਏ ਨਾ ਕਦੇ ਵੀ।